ਹਾਂ ਸੇਫਟੀ ਹੈਗਾ ਅੱਗੇ ਲੋਹਾ ਲੱਗਾ ਸੇਫਟੀ ਵਾਲੇ ਜਾਂ ਫੌਜੀ ਬੂਟ ਨੇ ਇਹ ਪੁਲਿਸ ਵਾਲਿਆਂ ਦੇ ਪੁਲਿਸ ਵਾਲਿਆਂ ਦੇ कैट वालों का ब्रांडेड है अच्छा इधर ये कम से कम 300-400 का ज़्यादा नहीं बिकेगा ये हम 650 मांगेंगे 300-400 का दे इसकी सही प्राइस कम से कम 4-4.5 हज़ार रुपये है जी ये अशपवीज वालों से मिलेगा काइट का और किसी ब्रांच से नहीं मिलेगा सिर्फ उस ब्रांच से मिलेगा बस अस्सलाम नाज़रीन एयर पाकिस्तान से आपका मेज़बान एहसान भी आपकी खिदमत में हाज़िर है नाज़रीन आज हम लोग फिर आपकी खिदमत में एक नई वीडियो के साथ हाज़र हैं नाज़रीन आज मैं आपको एक ऐसी मार्केट का विज़िट करवाऊंगा जहां पे महंगे से महंगे 12 से 10 से 12 हज़ार 4 से 5 हज़ार का जूता आप 400-500 में आसानी से ख़रीद सकते हैं ब्रांड्स के जूते हैं अच्छी क्वालिटी के जूते हैं आप ये वीडियो देखिएगा इसमें हम लोग आपको लोकेशन भी बता देंगे ये किस तरह के पब्लिक के व्यूज़ भी जानेंगे तो हमारे साथ रहिएगा जिहड़े लोग नहीं लैके पा सकते वो इत्थों लैके पा सकते इत्थों लैके पा सकदे किहड़े लोग बिल्कुल नहीं लैके पा उन्हां नूं फ्री दे दईदी अच्छा लत्थी मगर गाग ला जांदे उन्हां दे दो माड़े दे दे अस्सलाम वालेकुम वालेकुम सलाम यहां से खरीदो फरोख्त करने आए हैं जी तो कैसे लगा बाजार मैं हम तो हमेशा इधर से खरीदते हैं क्योंकि ये इम्पोर्टेड जूते होते हैं या फिर ये ऐसा है कि ये भी इधर से ही क्योंकि ये इम्पोर्टेड है 3-4 साल एक पहले जूता हम लेते हैं इधर से क्योंकि एक तो ये होता मुनासिब है और ये बोर्जन टाइप के ये हैश पप्पी के टाइप के जूते होते हैं अच्छा ये बहुत 1.5-2 साल आराम से 250 का जूता है आपको पता है ये यूज्ड होते हैं पहले जी इसीलिए लेते हैं ना क्योंकि वो दूसरे तो वो ले ही नहीं सकते अच्छा मतलब ये इनके बाद भी ये 1.5-2 साल चल जाते हैं जी क्योंकि ऐसा है ना कि वो हम ड्यूटी करते हैं ज़्यादा सुबह के पहने वो रात 12 बजे तक थकावट नहीं होती नरम अच्छा। होता है दूसरे लोकल तो होते हैं ऐसे कि बस 2-4 घंटे बाद पाँव सख्त हो जाते हैं तो इसीलिए मतलब मुनासिब भी है और अच्छी चीज़ भी है वो अच्छी चीज़ होती है क्योंकि मैं तकरीबन 7-8 साल से इधर से ही लेता हूँ ये देखो कितना प्यारा जूता है ये इधर से खरीदा हुआ जी ये कब लिया था ये तकरीबन 1.5 माह पहले अच्छा सर इतने हुण जुत्तियां पॉलिश हो रही हैं नहीं जी बेच रहे हैं जुत्तियां कितों लैके आना उतों लंडे चो पुराने लंडे चो हाँ जी कैंप तो अच्छा सही वेक जानी है बस रोज ही लाभ जानी शुक्र राज है ये हंडर हंडर ले होनी है मतलब चंगिया चल जानी है भी चंगिया भी होनी है वैसे माड़ियाँ भी होनी है उन्हें रिपेयर करके भेज दे दी अच्छा रोज ही लाभ जानी जिते को 100-200-300 जिते गाहक आया उतने भेज दे 100-150 लाभ जाना है अगर ये चलिया हुई जुतियाँ होंगे ना तो एक कितना बाय टाइम कट जानी है बाय टाइम चलना आवन तो फिर 2-2 साल नहीं जाया ना चलन आवन तो फिर तुम पता है घट बद चल सारिया इंपोर्टेड ब्रांड दियाँ ना कुछ ब्रांड दियाँ कोई पाकिस्तानी भी होंगे अच्छा अच्छा तो इधर ही ने ना तो फिर बूट शूट सारे बेचे मिक्स ही होंगे अच्छा अच्छा कितों लिया उतू लंडे चो आया लंडे चो लिया हाँ सेफ्टी है अगर लोहा लगा सेफ्टी वाले या फौजी बूट ने यह पुलिस वाले आने ₹500 ने ਐ ਵੇਖੋ ਸੋਲ ਨਵਾਂ ਲੱਗਿਆ ਨਵਾਂ ਲੱਗੇ ਆ ਹਾਂ ਚਲ ਬੜਾ ਵਜ਼ਨੀ ਹੈਗਾ ਵਿੱਚ ਲੱਕੜ ਹੈਗੀ ਨਾ ਅੱਛਾ ਅੱਛਾ ਲੱਕੜ ਹਾਂ ਮਤਲਬ ਪੈਰ ਪਹਿਲਾਂ ਹੀ ਵਿੱਚ ਪਏ ਆ ਪੈਰ ਪਹਿਲਾਂ ਹੀ ਪਿਆ ਅੱਛਾ ਤੇ ਇਹ ਕਿੰਨੇ ਦੀ ਹੈ
550 ਇਹ ਸਾਰੀਆਂ ਬ੍ਰਾਂਡ ਦੀਆਂ ਨੇ ਇਹ 300 ਰੁਪਏ ਦਾ ਖਾਲੀ ਸੋਲ ਹੈ ਅੱਛਾ 50-60 ਰੁਪਏ ਦਾ ਅਪਰ ਆ ਗਿਆ ਸੋਲ ਦਾ ਇਹਦੀ ਗਰੰਟੀ ਗਰੰਟੀ ਵੀ ਦਿੰਦੇ ਹੋ ਕੋਈ ਇਹਦੀ ਗਰੰਟੀ ਅਸੀਂ ਕੀ ਦੇਣੀ ਆਪਣੀ ਗਰੰਟੀ ਨਹੀਂ ਹੈਗੀ ਇਹਦੀ ਗਰੰਟੀ ਕੀ ਦੇਣੀ ਠੀਕ ਆਹ ਕਿੱਥੋਂ ਲੈ ਕੇ ਆਏ ਸਾਰੇ ਉੱਥੋਂ ਹੀ ਲੈ ਕੇ ਆਏ ਇਹ ਕੁਛ ਲੁਹਾਰ ਵਾਲੇ ਖੂਹ ਤੋਂ ਲੈ ਕੇ ਅੱਛਾ ਵੀ ਜਿਹੜਾ 20 ਪੈਰ ਮਾਲ ਹੁੰਦਾ ਹੈ ਉਹ ਚੁੱਕ ਚੁੱਕਾ ਮੁਰੰਮਤ ਆਪ ਕਰੀਦਾ ਸੇਲ ਚੰਗੀ ਹੋ ਜਾਂਦੀ ਭਾਈ ਸ਼ੁਕਰ ਹੈ ਕਿ ਉਹ ਦਿਹਾੜੀ ਲੱਭ ਜਾਂਦੀ ਕਿਸੇ 'ਚ 100 ਬਚ ਗਿਆ ਕਿਸੇ 'ਚ 50 ਬਚ ਗਿਆ ਕਿਸੇ 'ਚ 30 ਬਚ ਗਏ ਵਿਸ਼ਾਨ ਰੁਪਈਆ 500-600 ਹੋ ਜਾਂਦਾ ਅੱਛਾ ਸਰ ਮੈਨੂੰ ਇਹ ਦੱਸੋ ਕਿ ਇੱਥੇ ਹੁਣ ਇਹ ਕੀ ਤਲਾ ਲੱਗ ਰਿਹਾ ਕੀ ਹੋ ਰਿਹਾ ਇਹ ਸਰ ਮਾਲ ਆਉਂਦਾ ਜੈਨ ਮਨੀ ਅਸੀਂ ਮਾੜਾ ਮੋਟਾ ਜਿਹੜਾ ਮੁਰੰਮਤ ਹੁੰਦਾ ਨਾ ਉਹ ਕਰੀਦਾ ਤਲੇ ਵੀ ਲਾਈਦੇ ਨੇ ਹਰ ਕੰਮ ਕਰੀਦਾ ਕਿਤਨੇ ਕਾ ਅਗਰ ਕਿਸੇ ਨੇ ਲੈਣਾ ਹੋ ਤੋ ਕਿਤਨੇ ਕਾ ਮਿਲ ਜਾਂਦਾ ਹੈ ਇਹ ਸਰ ਮੁਖਤਲਿਫ ਰੇਟ ਆ 200 ਕਾ ਵੀ ਮਿਲਤਾ 300 ਕਾ ਵੀ ਮਿਲਤਾ 500 ਤੱਕ ਵੀ ਮਿਲਤਾ ਜਿਸ ਤਰ੍ਹਾਂ ਅੱਛੀ ਚੀਜ਼ ਹੋਗੀ ਉਸ ਤਰ੍ਹਾਂ ਅੱਛੇ ਪੈਸੇ ਲੱਗਣ ਇਸ ਕੀ ਕੁਆਲਿਟੀ ਮੁਝੇ ਬੜੀ ਅੱਛੀ ਲੱਗ ਰਹੀ ਬੜੇ ਇਹ ਨਾ ਬੜੇ ਬਿਹਤਰੀਨ ਲੱਗ ਰਹੇ ਹੈ ਇਹ ਜੀ ਇਹ ਐਪਕੋਟ ਵਾਲੋਂ ਕਾ ਬੂਟ ਅੱਛੀ ਚੀਜ਼ ਹੈ ਨਾ ਐਪਕੋਟ ਵਾਲੋਂ ਕਾ ਬ੍ਰਾਂਡ ਕਾ ਅੱਛਾ ਕਿਤਨੇ ਕਾ ਇਹ ਇਹ ਕਮ ਸੇ ਕਮ ਸਰ 650 ਮੰਗੇਗੇ 400 ਤੱਕ ਦੇ ਦੇਣਗੇ ਇਸ ਕੀ ਕੋਈ ਗਰੰਟੀ ਵਾਰੰਟੀ ਇਹ ਗਰੰਟੀ ਇਹ ਹੈ ਇਸ ਕੀ ਇਹ ਚਲੇਗਾ ਇਨਸ਼ਾਅੱਲਾ ਅੱਛੀ ਚੀਜ਼ ਹੈ ਅੱਛਾ ਅੱਛਾ ਠੀਕ ਹੈ ਇਹ ਹਮ ਵੋ ਕਾਮ ਨਹੀਂ ਕਰਤੇ ਇਸ ਕੀ ਮਾਰਕੀਟ ਕੀ ਪ੍ਰਾਈਸ ਹੈ ਕਮ ਸੇ ਕਮ 4-4.5 ਹਜ਼ਾਰ ਰੁਪਿਆ ਲੰਡੇ ਕੀ ਕੋਈ ਗਰੰਟੀ ਨਹੀਂ ਹੋਤੀ ਵੈਸੇ ਚੀਜ਼ ਅੱਛੀ ਹੈ ਚੀਜ਼ ਅੱਛੀ ਹੈ ਚੱਲਨੇ ਵਾਲੀ ਚੱਲਨੇ ਵਾਲੀ ਇਹ ਉਹ ਤਾਂ ਨਹੀਂ ਹੈਗੇ ਜਿਹੜੇ ਮਸਜਿਦਾਂ ਚੋਰੀ ਚੋਰੀ ਹੁੰਦੇ ਨਹੀਂ ਅਮੀ ਤਾਂ ਲੈਤੇ ਹੀ ਨਹੀਂ ਹੈ ਤੁਹਾਨੂੰ ਕਿਹੜਾ ਪਤਾ ਲੱਗਦਾ ਹੁਣ ਨਹੀਂ ਅਮੀ ਇੱਧਰ ਸੇ ਜੂਤੀ ਲੈਤੇ ਹੀ ਨਹੀਂ ਹੈ ਅਬ ਯਹਾਂ ਮੁਰੰਮਤ ਹੋ ਰਹੀ ਹੈ ਸਾਰੀ ਜੀ ਇਹ ਆਪਕੇ ਸਾਹਮਣੇ ਹੀ ਕਰ ਰਹੇ ਹੈ ਭਾਈ ਜਾਨ ਆਪ ਇਹ ਮਾਰਕੀਟ ਦੇਖ ਰਹੇ ਕਿਸ ਤਰ੍ਹਾਂ ਕੇ ਲੱਗ ਰਹੇ ਜੁੱਤੇ ਜੋ ਬੰਦਾ ਗਰੀਬ ਬੰਦਾ ਸਪੋਰਟ ਨਹੀਂ ਕਰ ਸਕਦਾ ਤਾਂ ਉਹ ਯਹਾਂ ਸੇ ਖਰੀਦ ਸਕਦਾ ਯਹਾਂ ਸੇ ਸਸਤੇ ਵੀ ਮਿਲ ਜਾਂਦੇ ਬਸ ਠੀਕ ਹੈ ਗੁਜ਼ਾਰੇ ਲੈ ਇਹ ਕਿ ਬੰਦੇ ਦਾ ਗੁਜ਼ਾਰਾ ਅੱਛਾ ਹੋ ਜਾਂਦਾ ਮਤਲਬ ਚੀਜ਼ ਅੱਛੀ ਹੈ ਚੀਜ਼ ਅੱਛੀ ਨਾ ਵੀ ਹੋ ਲੇਕਿਨ ਗਰੀਬ ਬੰਦਾ ਜੋ ਬੰਦਾ ਬਾਜ਼ਾਰ ਸੇ 1000 ਰੁਪਏ ਕੀ ਚੀਜ਼ ਨਹੀਂ ਖਰੀਦ ਸਕਦਾ ਉਹ ਯਹਾਂ ਸੇ 300 ਰੁਪਏ ਮੇਂ 250 ਰੁਪਏ ਮੇਂ ਮਿਲ ਜਾਂਦੇ ਹੈ ਤਾਂ ਉਸ ਹਿਸਾਬ ਸੇ ਜੀ ਸ਼ੋਪਿੰਗ ਨਹੀਂ ਮੈਂ ਆ ਰਹਾ ਥਾ ਅੱਛਾ ਦੇਖੇ ਹੈ ਤਾਂ ਮੈਨੇ ਕਿਹਾ ਚੱਲੇ ਦੇਖ ਲਓ ਜੁੱਤਾ ਕੈਸੀ ਲੱਗ ਰਹੀ ਜੁੱਤੀ ਅੱਛੀ ਹੈ ਭਾਈ ਤਾਂ ਕੋਈ ਖਰੀਦੀ ਵੀ ਹੈ ਅਭੀ ਕੋਈ ਨਹੀਂ ਖਰੀਦੀ ਦੇਖ ਰਹਾ ਹੂੰ ਅਭੀ ਤੋ ਕਿਆ ਕਹਤੇ ਇਨਕੇ ਬਾਰੇ ਮੈਂ ਦੇਖ ਰਹੇ ਲੋਕੋ ਕਿਆ ਬਤਾਏਂਗੇ ਜੁੱਤੀ ਤੋ ਸੈਕਿੰਡ ਹੈ ਨਹੀਂ ਹੈ ਅੱਛਾ ਲੇਕਿਨ ਇਹ ਯਾਰ ਉਹ ਠੀਕ ਹੈ ਅੱਛੀ ਹੈ ਜੁੱਤੀ ਯਾਰ ये बताएं कि अगर किसी बंदे ने ये जूता ख़रीदना हो ये मार्केट का विजिट करना हो तो इसकी लोकेशन ज़रा मुझे बता दें ये जूती है ना हैगी ना देखो जूती है अच्छी जूती हैगी है अच्छा ये अच्छी है अगर उस 2 साल कटेगी 1 साल कटेगी जितनी अच्छी जूती होगी उतनी लोगों ने पैसे खरीद के जूती लेनी अच्छी जूती होगी ठोकर हैगा ठोकर में लंडा लगा होता है ऐसी जूती है अच्छी अच्छी जूती मिलती नवी के चंगी जूती तो नवी तो मिलती है किसी ने लेनी हो ਤੇਦੀ ਪ੍ਰੋਪਰ ਲੋਕੇਸ਼ਨ ਕੀ ਹੈ ਇਹ ਆ ਲੈਣੀ ਹੋਵੇ ਤੇ ਕੋਈ ਤੇ ਕਹਿੰਦਾ ਆਪਾਂ ਕਿਹੜੀ ਜਗ੍ਹਾ ਤੇ ਬੈਠੇ ਆ ਠੋਕਰ ਨਿਆ ਠੋਕਰ ਬੈਠੇ ਨਿਆਦ ਵੇਖ ਇੱਥੇ ਆ ਜਾ ਬੈਠ ਜਾ ਨਹੀਂ ਲੋੜ ਇਹਦੇ ਉੱਤੇ ਅਸੀਂ ਪੱਲੇ ਹਰ ਤੇ ਬੈਠੇ ਆ ਤੋ ਜੀ ਨਾਜ਼ਰੀਨ ਅਗਰ ਆਪਨੇ ਇਹ ਜੁੱਤਾ ਖਰੀਦਣਾ ਇਸ ਮਾਰਕੀਟ ਕਾ ਵਿਜ਼ਿਟ ਕਰਨਾ ਹੈ ਤੋ ਯਹਾਂ ਪੇ ਪੁਰਾਣੇ ਜੁੱਤੇ ਜੋ ਬਾਹਰ ਕੇ ਕੰਟਰੀ ਸੇ ਆਏ ਹੋਏ ਹਨ ਤੋ ਜਾਂ ਕੋਈ ਪਾਕਿਸਤਾਨ ਕੇ ਜੋ ਅੱਛੀ ਚੀਜ਼ੇ ਹੈ ਜੋ ਲੋਕ ਪਹਿਨਣਾ ਛੋੜ ਦਿੱਤੇ ਉਸਕੇ ਬਾਅਦ ਯਹਾਂ ਪੇ ਆ ਜਾਤੇ ਹੈ ਅਗਰ ਆਪਨੇ ਇਹ ਖਰੀਦਣੇ ਹੈ ਤੋ ਇਸਕਾ ਜੋ ਪ੍ਰੋਪਰ ਐਡਰੈਸ ਹੈ ਇਹ ਠੋਕਰ ਨਿਆਜ਼ ਬੇਗ ਲਾਹੌਰ ਜੋ ਰੋਡ ਬਹਿਰੀਆ ਟਾਊਨ ਵਾਲੀ ਸਾਈਡ ਪੇ ਜਾ ਰਹੀ ਆ ਯਹਾਂ ਪੇ ਜੇ ਮਾਰਕੀਟ ਲੱਗੀ ਹੋਈ ਹੈ ਤੋ ਇਹ ਕਿਹੜੇ ਤੋਂ ਕਿਹੜੇ ਟਾਈਮ ਖੁੱਲੀ ਹੁੰਦੀ ਇਹ 24 ਘੰਟੇ ਖੁੱਲੀ ਰਹਿੰਦੀ ਰਾਤੀ ਅਸੀਂ 9-10 ਵਜੇ ਬੰਦ ਕਰ ਦਿੱਤਾ ਸਵੇਰ 7-8 ਵਜੇ ਅੱਡਾ ਲਾ ਦਿੱਤਾ ਤੇ ਤੋ ਨਾਜ਼ਰੀਨ ਆਪ ਯਹਾਂ ਸੇ ਆ ਕੇ ਖਰੀਦ ਸਕਤੇ ਹੈ ਇਸੀ ਕੇ ਸਾਥ ਆਪਣੇ ਮੇਜ਼ਬਾਨ ਅਹਿਸਾਨ ਵੀ ਕੋ ਦੀਜੀਏ ਇਜਾਜ਼ਤ ਕਿਸੀ ਫਿਰ ਸਟੋਰੀ ਕੇ ਸਾਥ ਹਾਜ਼ਰ ਹੋਗੇ ਅੱਲਾ ਨੇ ਕੇ ਬਾਅਦ